biggest South Asian media group, Y Media. Y Media. Y Media has newspaper, midweek, radio, South Asian Pulse, television. You are watching Channel Y. Channel Y. A South Asian Canadian channel. Online, SouthAsianDaily.com. The biggest South Asian media group, Y Media. You are watching Channel Y. Channel Y. A South Asian Canadian channel. ਚੈਨਲ ਵਾਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਸਾਊਥ ਏਸ਼ੀਅਨ 360 ਲਾਈਵ ਦੇ ਵਿੱਚ। ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸ਼ਾਮਿਲ ਹੋ ਚੁੱਕੇ ਨੇ ਯੁੱਧਵੀਰ ਜਸਵਾਲ ਜੀ। ਆਪ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਯੁੱਧਵੀਰ ਜੀ ਬਹੁਤ-ਬਹੁਤ ਸਵਾਗਤ। ਬਹੁਤ-ਬਹੁਤ ਸ਼ੁਕਰੀਆ ਜੀ, ਔਰ ਚੈਨਲ ਵਾਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਯੁੱਧਵੀਰ ਜਸਵਾਲ ਵੱਲੋਂ ਸਵਾਗਤ ਹੈ ਜੀ। ਹਰਪ੍ਰੀਤ ਜੀ ਤੁਹਾਡਾ ਵੀ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਜੀ। ਥੈਂਕ ਯੂ ਜੀ। ਯੁੱਧਵੀਰ ਜੀ ਅਸੀਂ ਬਜਟ ਦੇ ਆਲਰੇਡੀ ਗੱਲਬਾਤ ਸ਼ੁਰੂ ਹੋ ਚੁੱਕੀ ਆ, ਬਹੁਤ ਡਿਟੇਲ ਦੇ ਵਿੱਚ ਅਸੀਂ ਅੱਗੇ ਚੱਲ ਕੇ ਵੀ ਗੱਲਬਾਤ ਕਰਨੀ ਆ। ਖਾਸ ਤੌਰ ਜਿਹੜੇ ਸਾਡੇ ਸੀਨੀਅਰ ਨੇ ਉਹਨਾਂ ਨੂੰ ਇਸ ਬਜਟ ਦੇ ਵਿੱਚ ਕੀ ਮਿਲ ਰਿਹਾ ਉਹਦੇ ਉੱਤੇ ਗੱਲਬਾਤ ਹੋਵੇਗੀ। ਸਟੂਡੈਂਟਸ ਲਈ ਕੀ ਵਧੀਆ ਆ ਰਿਹਾ ਉਹਦੇ ਉੱਤੇ ਗੱਲਬਾਤ ਹੋਣੀ ਆ, ਔਰ ਨਾਲ ਦੀ ਨਾਲ ਡਿਫੈਂਸ ਔਰ ਜਿਹੜੇ ਸਮਾਲ ਬਿਜ਼ਨਸ ਨੇ ਉਹਦੇ ਉੱਤੇ ਜਿਹੜੀ ਆ ਗੱਲਬਾਤ ਹੋਊਗੀ। ਪਰ ਯੁੱਧਵੀਰ ਜੀ ਸਭ ਤੋਂ ਪਹਿਲਾ ਸਵਾਲ ਜਿਹੜਾ ਆ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ, ਤੁਹਾਡਾ ਫਰਸਟ ਰਿਐਕਸ਼ਨ ਕੀ ਹੈਗਾ ਕਿ ਇਸ ਬਜਟ ਨੂੰ ਦੇਖਣ ਤੋਂ ਬਾਅਦ ਕੀ ਤੁਸੀਂ ਹਾਈਲਾਈਟ ਕਰਨਾ ਚਾਹੋਗੇ ਇਸ ਬਜਟ ਦੇ ਵਿੱਚ? ਆਈ ਥਿੰਕ ਹਰਪ੍ਰੀਤ ਜੀ ਮੇਰੇ ਨਾਲ ਐਗਰੀ ਕਰਨਗੇ ਕਿ ਆਈ ਥਿੰਕ ਦ ਮੋਸਟ ਇੰਪੋਰਟੈਂਟ ਹਾਈਲਾਈਟ ਇਫ ਆਈ ਹੈਡ ਦ ਹਾਈਲਾਈਟਰ ਐਂਡ ਇਫ ਆਈ ਹੈਡ ਟੂ ਹਾਈਲਾਈਟ ਜਸਟ ਵਨ ਥਿੰਗ ਤੇ ਮੈਂ ਜ਼ਰੂਰ ਹਾਈਲਾਈਟ ਕਰਨਾ ਚਾਹਾਂਗਾ ਡੈਫਿਸਿਟ। ਲਿਬਰਲ ਪਾਰਟੀ ਜਿਹੜੀ ਹੈ ਜੀ ਉਹਨਾਂ ਨੇ ਪ੍ਰੋਮਿਸ ਕੀਤਾ ਸੀ 10 to 12 ਬਿਲੀਅਨ ਡਾਲਰ ਦਾ। ਫਿਰ ਇਨੀਸ਼ੀਅਲੀ ਸਾਡੇ ਫਾਈਨੈਂਸ ਮਿਨਿਸਟਰ ਬਿਲ ਮੋਰਨ ਉਹਨਾਂ ਨੇ ਕਿਹਾ ਸੀਗਾ 18.4। ਬਹੁਤ ਸਾਰੇ ਜਿਹੜੇ ਇਕੋਨੋਮਿਸਟ ਸੀਗੇ ਉਹ ਕਹਿ ਰਹੇ ਸੀਗੇ ਕਿ ਬਾਈ ਦ ਟਾਈਮ ਯੂ ਵਿਲ ਸੀ ਦ ਬਜਟ ਔਨ 22 March Tuesday which is today, so ਉਹਨਾਂ ਨੇ ਕਿਹਾ ਸੀਗਾ ਕਿ you will see ਕਿ 30 ਬਿਲੀਅਨ ਦੇ ਆਸ-ਪਾਸ ਪਹੁੰਚ ਜਾਏਗਾ। ਮੋਰ ਔਰ ਲੈਸ ਅਸੀਂ 29.5 ਜਾਂ 30 ਬਿਲੀਅਨ ਦੇ ਆਸ-ਪਾਸ ਅੱਜ ਪਹੁੰਚ ਗਏ ਹੈਗੇ ਆ। 113 ਬਿਲੀਅਨ ਡਾਲਰ ਓਵਰਆਲ ਜਿਹੜਾ ਡੈਫਿਸਿਟ ਹੋਏਗਾ, ਬਿਕਾਜ਼ ਇਟਸ ਨਾਟ ਦਿਸ ਈਅਰ, ਦੇ ਆਰ ਗੋਇੰਗ ਟੂ ਰਨ ਡੈਫਿਸਿਟਸ ਫॉर ਅਨਦਰ ਕਪਲ ਆਫ ਈਅਰਸ। ਸੋ 113 ਬਿਲੀਅਨ ਡਾਲਰ ਦਾ ਕਿਹਾ ਜਾ ਰਿਹਾ ਹੈ ਕਿ ਟੋਟਲ ਜਿਹੜਾ ਡੈਫਿਸਿਟ ਹੈ ਉਹ ਇਹ ਰਨ ਕਰਨਗੇ। ਮੈਂ ਤੁਹਾਡੇ ਕੋਲੋਂ ਵੀ ਜ਼ਰੂਰ ਪੁੱਛਣਾ ਚਾਹਾਂਗਾ ਕਿ ਤੁਸੀਂ ਟੈਕਸੇਸ਼ਨ ਪਲੈਨਿੰਗ ਕਰਦੇ ਹੋ, ਨੰਬਰਸ ਨਾਲ ਕਰਦੇ ਹੋ, ਕਿ ਜਦ ਘਰ ਦੇ ਵਿੱਚ ਇਸ ਗੱਲ ਮੰਨੀ ਕਿ ਇਸ ਵੇਲੇ ਖਰਚਾ ਕਰਨ ਦੀ ਜ਼ਰੂਰਤ ਹੈ, ਇੰਟਰਸਟ ਰੇਟਸ ਇਸ ਵੇਲੇ ਲੋ ਹੈਗੇ ਨੇ, ਪਰ ਇੰਨਾ ਜ਼ਿਆਦਾ ਮੈਂ ਸਮਝਦਾ ਹਾਂ ਕਿ ਜੀ ਜਦੋਂ ਅਸੀਂ 30 ਬਿਲੀਅਨ ਕਰ ਦਿੱਤਾ ਹੈ, ਹੋਰ ਆਉਣ ਵਾਲੇ ਸਾਲਾਂ 'ਚ ਵੀ ਅਸੀਂ ਕਰਨਾ ਇੰਨਾ ਜ਼ਿਆਦਾ ਖਰਚਾ, ਕਿ ਦੁਬਾਰਾ ਅਸੀਂ ਵਾਪਸ ਇਹਨੂੰ ਸਰਪਲਸ ਲਿਆਉਣ ਵਿੱਚ ਸਾਨੂੰ ਦਿੱਕਤ ਹੋਏਗੀ। ਪਲੱਸ ਇਹ ਜਿਹੜਾ ਸਾਰਾ ਅਸੀਂ ਡੈਟ ਖੜਾ ਕਰੀ ਜਾ ਰਹੇ ਹਾਂ, ਮੈਂ ਸਮਝਦਾ ਕਿ ਇਸ ਵੇਲੇ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਇੰਟਰਸਟ ਰੇਟ ਲੋ ਹੈਗੇ ਆ, ਲੇਕਿਨ ਜੇ ਇੰਟਰਸਟ ਰੇਟ ਥੋੜ੍ਹੇ ਜਿਹੇ ਵੱਧ ਗਏ ਫਿਰ ਇਹਦੇ ਨਾਲ ਸਾਡੇ ਜਿਹੜੀ ਡੈਟ ਸਰਵਿਸਿੰਗ ਆ, ਕਿਉਂਕਿ ਬਿਲੀਅਨਸ ਆਫ ਡਾਲਰ ਜਿਹੜੇ ਸਾਨੂੰ ਰੈਵਨਿਊ ਦੇ ਵਿੱਚ ਆ ਰਹੇ ਨੇ ਉਹ ਇਕੱਲੇ ਅਸੀਂ ਡੈਟ ਸਰਵਿਸਿੰਗ ਦੇ ਵਿੱਚ ਜਾ ਰਹੇ ਨੇ। ਐਕਚੁਅਲੀ ਨਾਟ ਇਵਨ ਡੈਟ ਸਰਵਿਸਿੰਗ, ਅਸੀਂ ਇੰਟਰਸਟ ਪੇਮੈਂਟ ਡੈਟ ਸਰਵਿਸਿੰਗ ਦੇ ਵਿੱਚ ਤੇ ਪ੍ਰਿੰਸੀਪਲ ਕੰਪੋਨੈਂਟ ਵੀ ਵਾਪਸ ਜਾ ਰਿਹਾ ਨਾ, ਲੇਕਿਨ ਇਕੱਲੇ ਜਿਹੜੇ ਇੰਟਰਸਟ ਪੇਮੈਂਟ ਦੇ ਵਿੱਚ ਜਾ ਰਹੇ ਨੇ ਉਹ ਫਿਰ ਜਿਹੜੇ ਡੈਟ ਨੂੰ ਵਾਪਸ ਕਰਨ 'ਚ ਜਾ ਰਹੇ ਨੇ। ਇਹ ਦੋ ਜਿਹੜੇ ਕੰਪੋਨੈਂਟ ਨੇ ਇਹ ਅਸੀਂ ਕਿਸੇ ਵੀ ਪ੍ਰੋਗਰਾਮ ਦੇ ਉੱਤੇ ਆਈ ਐਮ ਸ਼ੋਰ ਤੁਸੀਂ ਕਾਫੀ ਪ੍ਰੋਗਰਾਮਸ ਆਲਰੇਡੀ ਡਿਸਕਸ ਕੀਤੇ, ਔਰ ਅੱਗੇ ਚੱਲ ਕੇ ਸਾਡੇ ਬਜ਼ੁਰਗਾਂ ਨੂੰ ਕੀ ਦਿੱਤਾ ਜਾ ਰਿਹਾ, ਸੀਨੀਅਰਸ ਨੂੰ ਕੀ ਮਿਲ ਰਿਹਾ, ਬੱਚਿਆਂ ਨੂੰ ਕੀ ਮਿਲ ਰਿਹਾ, ਉਹਦੇ 'ਤੇ ਵੀ ਗੱਲ ਕਰਾਂਗੇ। ਸੋ ਹਾਊ ਡੂ ਯੂ ਇਵੈਲੂਏਟ ਆਲ ਥੀਸ ਥਿੰਗਸ? ਅਸੀਂ ਪਹਿਲੇ ਗੱਲ ਕਰ ਰਹੇ ਸੀ ਅਬਾਊਟ ਜਦੋਂ ਇੱਕ ਨਈ ਗਵਰਨਮੈਂਟ ਪਾਵਰ 'ਚ ਆਉਂਦੀ ਹੈ, ਦੇ ਹੈਵ ਟੂ undo what the other government did, right? So ਇਹ ਜਿਹੜੀ ਹੁਣ ਇਹਨਾਂ ਨੇ ਬਜਟ ਰਿਲੀਜ਼ ਕੀਤੀ ਹੈ is basically undoing what the conservatives did. ਜਿਹੜੇ ਉਹਨਾਂ ਨੇ ਟੈਕਸ ਕ੍ਰੈਡਿਟਸ ਦਿੱਤੇ ਸੀਗੇ, ਜਿਹੜੇ ਉਹਨਾਂ ਨੇ ਸਮਾਲ ਬਿਜ਼ਨਸਿਸ ਨੂੰ ਰੇਟ ਦਿੱਤੇ ਆ, ਜਿਹੜੇ ਰਿਚ ਹੈਗੇ ਆ ਵੈਲਥੀ ਉਹਨਾਂ ਨੂੰ ਜਿਹੜੇ ਟੈਕਸ ਕ੍ਰੈਡਿਟ ਦਿੱਤੇ ਆ, this government has reversed a lot of that, ਠੀਕ ਹੈ? So ਉਹਨੂੰ ਰਿਵਰਸ ਕਰਨ ਦੇ ਲਈ obviously there's money that's involved. ਨਾਲੇ ਜਦੋਂ ਵੀ ਤੁਸੀਂ ਕੋਈ ਇਕੋਨਮੀ ਨੂੰ ਗਰੋ ਕਰਨਾ ਹੈ, ਕੁਝ ਚੇਂਜ ਕਰਨਾ ਚਾਹੁੰਦੇ ਹੋ, ਐਨੀ ਕਾਈਂਡ ਆਫ ਚੇਂਜ, ਯੂ ਹੈਵ ਟੂ ਮੇਕ ਡਰਾਮੈਟਿਕ ਚੇਂਜਸ। ਹਰ ਚੀਜ਼ 'ਤੇ ਪੈਸਾ ਲੱਗਦਾ ਹੈ ਨਾਓ ਸਪੈਸ਼ਲੀ, ਰਾਈਟ? ਸੋ ਆਈ ਥਿੰਕ ਯੈਸ ਵੀ ਹੈਵ ਡੈਫਿਸਿਟ, ਦ ਡੈਫਿਸਿਟ ਇਜ਼ ਡੀਕਰੀਸਿੰਗ, ਬਟ ਜਦੋਂ ਉਹਨਾਂ ਨੇ ਬਜਟ ਬਣਾਈ ਹੈ ਦੇਰਸ ਅ ਲੋਟ ਆਫ ਅਸੰਪਸ਼ਨਸ ਦੈਟ ਦੇ ਮੇਡ, ਅਤੇ ਜਿਹੜੇ ਉਹਨਾਂ ਨੇ ਅਸੰਪਸ਼ਨਸ ਕੀਤੇ ਆ I think it was one of them was based on the oil prices ਜਿਹੜੇ ਉਹਨਾਂ ਨੇ ਪ੍ਰੈਡਿਕਟ ਕੀਤੇ ਆ, and it's very conservative. So maybe what the thinking is ਕਿ ਸਾਨੂੰ ਪਤਾ ਸਾਡੀ ਅਸੀਂ ਇੱਕ ਬਜਟ ਰਿਲੀਜ਼ ਕਰਨਾ ਹੈ and we're going to be way over what we had said when we were ਅਸੀਂ ਆਪਣੀ ਉਹ ਕਰ ਰਹੇ ਸੀ ਕਿ ਕੈਂਪੇਨਿੰਗ ਕਰ ਰਹੇ ਸੀ, but so why not be conservative, ਠੀਕ ਹੈ? give them whatever the number is, the maximum number, ਤੇ ਜਦੋਂ ਅਸੀਂ ਅੱਗੇ ਜਾ ਕੇ when we rerun for the election ਉਸ ਟਾਈਮ ਤੇ we can say hey ਅਸੀਂ ਇੰਨਾ ਅਸੀਂ ਕਿਹਾ ਸੀਗਾ, but look we came under, our programs are doing well, ਸਾਡੀ what we had budgeted we don't have the same deficit, so maybe that is also the thinking. so exaggerate ਕੀਤਾ ਗਿਆ ਹੈ in the short word ਅਗਰ ਕਹਿਣਾ ਚਾਹੀਏ ਕਿ ਸਿਰਫ ਨੂੰ ਥੋੜੀ ਚੀਜ਼ ਨੂੰ ਵੱਡਾ ਕਰਕੇ ਦਿਖਾਇਆ ਜ਼ਰੂਰ ਗਿਆ,
ਪਰ ਮੇਬੀ ਇਨ ਦ ਲੌਂਗ ਟਰਮ ਜਿਹੜਾ ਅੱਗੇ ਚੱਲ ਕੇ ਲਿਬਰਲ ਗਵਰਨਮੈਂਟ ਜਿਹੜੀ ਆ ਉਹ ਆਪਣੇ ਆਪ ਨੂੰ ਵਧੀਆ ਤਰੀਕੇ ਨਾਲ ਪ੍ਰੋਜੈਕਟ ਕਰੂਗਾ। ਆਈ ਥਿੰਕ ਦੈਟਸ ਵਾਟ देयर ਪਲਾਨ ਇਜ਼। ਇਹਦੇ ਚ ਇੱਕ ਕੰਪੋਨੈਂਟ ਜ਼ਰੂਰ ਹੈ ਜਿਹੜਾ ਮੈਂ ਹਰਪ੍ਰੀਤ ਜੀ ਦੀ ਗੱਲ ਦੇ ਨਾਲ ਐਗਰੀ ਕਰਦਾ ਹਾਂ। oil I'm not too sure. Oil they I think their calculations are more or less based on 45 right now. So 45 ਦੇ ਉੱਤੇ oil ਰਹੇਗਾ ਕਿ ਨਹੀਂ ਰਹੇਗਾ ਉਹਦੇ ਵਿੱਚ ਬਲਕਿ ਮੈਂ ਥੋੜਾ ਜਿਹਾ ਡਰਦਾ ਹੈਗਾ ਕਿਉਂਕਿ ਇਸ ਵੇਲੇ oil ਇੰਨੀ ਜਲਦੀ 45 ਤੇ ਨਹੀਂ ਜਾਂਦਾ ਨਜ਼ਰ ਆ ਰਿਹਾ। ਲੇਕਿਨ ਔਨ ਦਾ ਅਦਰ ਸਾਈਡ ਜਿਹੜੀ ਤੁਸੀਂ ਗੱਲ ਕਹੀ ਹੈ ਯੈਸ ਜਿਹੜੀ GDP ਹੈ ਉਹ 0.4% ਦੇ ਕੈਲਕੂਲੇਸ਼ਨ ਹੈਗੀ ਹੈ ਐਂਡ ਮੋਸਟ ਆਫ ਦਾ ਇਕਨੋਮਿਸਟ ਵੁੱਡ ਐਗਰੀ ਜ਼ਿਆਦਾਤਰ ਜਿਹੜੀਆਂ ਪ੍ਰੈਡਿਕਸ਼ਨਸ ਆ ਰਹੀਆਂ 1.5% 2% ਦੀ ਆ ਰਹੀਆਂ ਸੋ 1.2 1.5% ਦੀ ਬਜਾਏ ਇਹਨਾਂ ਨੇ 0.4%। ਸੋ ਇਫ ਦ ਇਕਨੋਮੀ ਇਵਨ ਗਰੋਜ਼ ਬਾਈ 1% ਐਂਡ ਔਨ ਐਨ ਐਨੂਅਲ ਬੇਸਿਸ ਸਟਿਲ ਇਹਨਾਂ ਕੋਲ ਪੈਸਾ ਜਿਹੜਾ ਉਹ ਜ਼ਿਆਦਾ ਆਏਗਾ। ਹਾਂ ਆਇਲ ਦੀ ਜਿਹੜੀ ਇਹਨਾਂ ਦੀ ਕੈਲਕੂਲੇਸ਼ਨ ਜਿਹਦੇ ਤੇ ਬੇਸਡ ਹੈਗੀ ਹੈ ਉਹ ਜ਼ਰੂਰ ਇੰਨੀ ਵਧੀਆ ਨਹੀਂ ਹੈਗੀ ਔਰ ਐਜ਼ ਅ ਮੈਟਰ ਆਫ ਫੈਕਟ ਉਹ ਜਿੰਨੀ 30 ਤੋਂ ਥੱਲੇ ਜਾਏਗੀ ਇਟ ਕੁਡ ਗੋ ਟੂ 25 ਜਾਂ ਜੇ 30 ਵੀ ਰਹਿੰਦੀ ਹੈ ਸੋ ਯੈਸ ਉਹਦੇ ਵਿੱਚ ਇਹ ਡਿਫਿਸਿਟ ਜਿਹੜਾ ਉਹ ਥੋੜਾ ਜਿਹਾ ਵੱਧ ਸਕਦਾ। ਬਟ ਯੂ ਆਰ ਰਾਈਟ ਕਿ ਇਸ ਸਾਲ ਨਹੀਂ ਪਰ ਹੋ ਸਕਦਾ ਅਗਲੇ ਸਾਲ ਜਾਂ ਉਸ ਤੋਂ ਅਗਲੇ ਸਾਲ ਇਹ ਪ੍ਰੋਜੈਕਸ਼ਨਸ ਆਪਣੀਆਂ ਠੀਕ ਕਰਨ ਲੱਗ ਪੈਣਗੇ ਸੋ ਦੈਟ ਦੇ ਕੈਨ ਸ਼ੋ ਆਲਦੋ ਵੀ ਆਲ ਨੋ ਉਹ ਕਹਿੰਦੇ ਨਾ ਕਿ ਜਦੋਂ ਤੁਸੀਂ ਪੰਜਾਬੀ 'ਚ ਕਹਿੰਦੇ ਆ ਕਿ ਜੀ ਜੇ ਕੋਈ ਗਲਤ ਗੱਲ ਬੋਲਣੀ ਹੈ ਗੱਪ ਜਿਹਨੂੰ ਕਹਿੰਦੇ ਹੈਗੇ ਆ ਮਾਰਦੇ ਥੋੜੀ ਵੱਡੀ ਮਾਰਦੇ ਹੋ ਇਹਨਾਂ ਨੇ ਮੈਨੂੰ ਲੱਗ ਰਿਹਾ ਉਹ ਕਹਿੰਦੇ ਜੀ ਯੈਸ ਇਫ ਯੂ ਹੈਵ ਟੂ ਬ੍ਰੇਕ ਯੋਰ ਪ੍ਰੋਮਿਸ ਦੈਨ ਕੰਪਲੀਟਲੀ ਬ੍ਰੇਕ ਇਟ 10 to 12 ਬਿਲੀਅਨ ਦੀ ਬਜਾਏ ਉਹ ਕਹਿੰਦੇ ਜੀ 15 ਬਿਲੀਅਨ ਕੀ ਕਰਨੀ 18 ਬਿਲੀਅਨ ਕੀ ਕਰਨੀ 18.5 ਵੀ ਕਰਨੀ ਸਿੱਧਾ 30 ਬਿਲੀਅਨ ਹੀ ਇਹਨਾਂ ਨੇ ਪ੍ਰੋਮਿਸ ਇਜ਼ ਬ੍ਰੋਕਨ ਬਟ ਪੈਸੇ ਬੜੇ ਦੇ ਰਹੇ ਨੇ ਜੀ ਮੈਨੂੰ ਪਤਾ ਆਮ ਸ਼ੋਰ ਸਾਡੇ ਸੀਨੀਅਰਸ ਨੂੰ ਕੀ ਮਿਲ ਰਿਹਾ ਸਟੂਡੈਂਟਸ ਬਿਲਕੁਲ ਮੇਰਾ ਅਗਲਾ ਸਵਾਲ ਹਰਪ੍ਰੀਤ ਜੀ ਲਈ ਇਹੀ ਹੈ ਕਿ ਸਾਡੇ ਸੀਨੀਅਰਸ ਨੂੰ ਫਾਇਦਾ ਕੀ ਹੋ ਰਿਹਾ ਕਿ ਬਿਕਾਜ਼ ਤੁਸੀਂ ਪਹਿਲਾਂ ਵੀ ਅਸੀਂ ਗੱਲਬਾਤ ਜਦੋਂ ਕਰ ਰਹੇ ਸੀਗੇ ਤੁਸੀਂ ਮੈਂਸ਼ਨ ਜ਼ਰੂਰ ਕੀਤਾ ਸੀਗਾ ਸੀਨੀਅਰਸ ਨੂੰ ਬੈਨੀਫਿਟ ਮਿਲ ਰਿਹਾ ਸੋ ਸੀਨੀਅਰਸ ਨੂੰ ਕੀ ਮਿਲ ਰਿਹਾ ਸਾਨੂੰ ਉਹ ਦੱਸੋ ਜੀ। ਸੋ ਇੱਕ ਤੇ ਜਿਹੜਾ ਪਿਛਲੇ ਕੰਜ਼ਰਵੇਟਿਵ ਗਵਰਨਮੈਂਟ ਸੀਗੀ ਉਹਨਾਂ ਨੇ 올ਡ ਏਜ ਸਿਕਿਉਰਿਟੀ ਜਿਹੜੀ ਏਜ ਸੀਗੀ ਟੂ ਬੀ ਏਬਲ ਟੂ ਰਿਸੀਵ ਦ ਬੈਨੀਫਿਟ ਦੇ ਹੈਡ ਇਨਕਰੀਸਡ ਦ ਏਜ ਟੂ 67 ਸੋ ਨਾਓ ਲਿਬਰਲ ਨਾਓ ਦ ਨਿਊ ਗਵਰਨਮੈਂਟ ਸੈਡ 65 ਐਂਡ obviously ਕਾਫੀ ਉਹਦੇ ਵਿੱਚ ਡਿਸਕਸ਼ਨ ਸੀਗੀ ਯੂ نو what is that age where really you should start receiving the benefits so that's a good thing for you know our seniors ਹੈਗੇ ਜਿਹੜੇ ਬਜ਼ੁਰਗ ਹੈਗੇ ਆ ਸਾਡੇ ਤੇ ਨਾਲੇ ਜਿਹੜੇ guaranteed income supplements ਹੈਗੇ ਆ ਉਹਦਾ ਜਿਹੜਾ monthly amount ਆਉਂਦਾ they've increased it I think it's about $900 and so every month so ਉਹ ਵੀ ਉਹਨਾਂ ਨੇ ਵਧਾਤਾ ਹੈ and generally if you are eligible to receive that benefit that's more money in your pocket right so ਉਹਦੇ ਵੀ ਕਾਫੀ ਸੀਨੀਅਰਸ ਲਈ ਹੈਗੇ ਆ 947 ਕਰ ਦਿੱਤਾ 947 ਉਹ ਕਰ ਦਿੱਤਾ ਹੈਗਾ ਸੀਨੀਅਰਸ ਵਾਸਤੇ ਔਰ ਸਟੂਡੈਂਟਸ ਵਾਸਤੇ ਵੀ ਕੁਝ ਚੀਜ਼ਾਂ ਚ ਦੱਸੀਆਂ ਗਈਆਂ ਉਹ ਕਿਹੜੀਆਂ ਚੀਜ਼ਾਂ ਨੇ ਜ਼ਰੂਰ ਦੱਸੋ ਜੀ। ਬਿਲਕੁਲ ਜੀ students ਵਾਸਤੇ ਇੱਕ ਤੇ actually one of the downsides or one of the maybe the lights didn't like it maybe the lights didn't like the budget ਬਿਲਕੁਲ ਜੀ ਖਤਰਨਾਕ ਆ ਰਿਹਾ ਜੀ and actually ਜਿਹੜੇ students ਨੂੰ ਕੱਟ ਮਿਲ ਰਿਹਾ maybe that's what they didn't like too so ਕੀ ਹੁੰਦਾ ਜਦੋਂ as a student you have education credits right so education ਜਿਹੜੇ ਤੁਸੀਂ fees pay ਕਰਦੇ ਹੋ ਉਹਦੇ ਦੋ parts ਹੁੰਦੇ ਆ ਇੱਕ ਹੁੰਦਾ ਹੈ tuition credit ਤੇ ਇੱਕ ਹੁੰਦਾ ਹੈ ਟੈਕਸਟ ਬੁੱਕ ਐਂਡ ਐਜੂਕੇਸ਼ਨ ਟੈਕਸ ਕ੍ਰੈਡਿਟ ਸੋ ਜਿਹੜਾ ਟਿਊਸ਼ਨ ਕ੍ਰੈਡਿਟ ਹੈਗਾ ਆਈ ਨੋ ਵਨ ਦੀ ਓਨਟਾਰੀਓ ਲਿਬਰਲ ਦੀ ਬਜਟ ਆਈ ਸੀਗੀ ਦੇ ਸੈਡ ਸਟਾਰਟਿੰਗ ਇਨ ਯੂ ਨੋ ਆਈ ਥਿੰਕ ਇਟਸ 2017 onwards ਉਹਨਾਂ ਨੇ ਪੂਰੀ ਟਿਊਸ਼ਨ ਹੀ ਕੱਟਦਾ ਸੋ ਬੇਸਿਕਲੀ they've made universities for if you're under 50,000 of income they've made it free for or you get the credit but in this case what they've done is they said tuition credit ਤੁਹਾਨੂੰ ਮਿਲਣਾ ਹੈ but ਜਿਹੜਾ textbook ਦਾ credit ਹੈਗਾ ਨਾ they've taken that out so starting in 2017 you don't get that amount every year on your tax returns ਜੋ ਤੁਸੀਂ file ਕਰਦੇ ਹੋ so that's a little bit of a downside but the good thing is again going back to the tax cut on the middle class if your income is between I think it was $40,000 to $90,000 you're going from a 20% 22% tax rate to 20% tax rate so that's a significant decrease ਠੀਕ ਹੈ EI ਦੇ ਬਾਰੇ ਜ਼ਰੂਰ ਅਸੀਂ ਗੱਲ ਕਰ ਲਈਏ ਥੋੜੀ ਜੀ ਗੱਲ ਕੀਤੀ ਹੈਗੀ ਹੈ ਬਟ ਮੈਂ ਥੋੜਾ ਡਿਟੇਲ ਦੇ ਵਿੱਚ ਅਗਰ ਤੁਸੀਂ ਦੱਸ ਸਕਦੇ ਹੋ ਪਲੀਜ਼ ਉਹ ਜ਼ਰੂਰ ਦੱਸੋ ਹਾਂਜੀ so EI there are some provinces in Canada which have been really hit hard with the oil prices ਜਿਹੜੀ oil ਦੀ ਜਿਹੜੀ situation ਹੈਗੀ ਹੈ Alberta is one of them so ਉਹਨਾਂ ਨੇ in those provinces they've introduced some they've made it easier for people to apply for EI so ਉਹਨਾਂ ਦੇ ਲਈ ਉਹ ਸੌਖਾ ਕਰਤਾ ਹੈ and second is ਜਿਹੜੀ eligibility ਹੁੰਦੀ ਹੈ for EI you have to have a 2-week waiting period ਹੁੰਦਾ ਸੀਗਾ now they've changed it to 1 week so ਉਹਦੇ ਨਾਲ ਵੀ it's just trying to make it more accessible make it more easier for people to access it
ਸਮਾਲ ਬਿਜ਼ਨਸ ਦੇ ਲਈ ਬਹੁਤ ਵੱਡੇ ਵਾਅਦੇ ਕੀਤੇ ਗਏ ਸੀਗੇ। ਆਈ ਥਿੰਕ ਇਹਦੇ ਵਿੱਚ ਤੁਸੀਂ ਐਗਰੀ ਕਰੋਗੇ ਕਿ ਜਦੋਂ ਇਲੈਕਸ਼ਨ ਕੈਂਪੇਨ ਸੀਗੀ, ਆਈ ਥਿੰਕ ਮੇਨ ਮੁੱਦਾ ਹੀ ਇਹ ਬਣਾਇਆ ਗਿਆ ਸੀ ਕਿ ਅਸੀਂ ਸਮਾਲ ਬਿਜ਼ਨਸ ਨੂੰ ਜਿਹੜਾ ਆ ਉਹ ਟੈਕਸ ਬ੍ਰੇਕ ਦੇਵਾਂਗੇ ਔਰ ਜਿਹੜੇ ਵੱਡੇ ਬਿਜ਼ਨਸ ਹੈਗੇ ਉਹਨਾਂ ਤੇ ਥੋੜਾ ਟੈਕਸ ਵਧਾਵਾਂਗੇ ਤਾਂ ਕਿ ਅਸੀਂ ਬੈਲੈਂਸ ਕਰ ਸਕੀਏ ਸਾਰੀਆਂ ਚੀਜ਼ਾਂ ਨੂੰ। ਇੱਥੇ ਮਿਡਲ ਕਲਾਸ ਨੂੰ ਫਾਇਦਾ ਦਿੱਤਾ ਗਿਆ, ਪਰ ਜਿਹੜੇ ਸਮਾਲ ਬਿਜ਼ਨਸ ਆ ਉਹਨਾਂ ਨੂੰ ਕੀ ਫਾਇਦਾ ਹੋਇਆ ਜੀ? ਸੋ ਆਈ ਡੋਨਟ ਨੋ, ਤੁਹਾਨੂੰ ਯਾਦ ਹੈਗਾ ਜਦੋਂ ਟਰੂਡੋ ਕੈਂਪੇਨ ਕਰ ਰਿਹਾ ਸੀ, he made a statement or something that a large percent of small business owners are only incorporated to write off their personal expenses. ਇਹੋ ਜਿਹੀ ਕੋਈ statement ਉਹਨਾਂ ਨੇ ਕਹੀ ਸੀਗੀ। And actually that became a big political issue. Yes, right. So with that in mind, the small business ਦਾ ਜਿਹੜਾ rate ਹੈਗਾ, so conservative government what they had said is their federal rate ਹੈਗਾ was supposed to decline 0.5% every year starting in 2016 onwards. So now with the new budget, they said starting in 2016 it's 10.5%, but it's not changing. So उन्होंने जड़ा 0.5% दा reduction आएगा, they've got rid of that, the federal one. So now it's just 10.5% federally. Eventually कितने 9% ते लेके जाएंगे? They were going to with the conservative government, but with them they said no, it's going to be 10.5%. 10.5%. ਇੱਕ ਹੋਰ ਜਿਹੜੀ ਗੱਲ ਆ, ਪਤਾ ਨਹੀਂ ਬਜਟ 'ਚ ਉਹਨਾਂ ਨੇ ਪੇਸ਼ ਕੀਤੀ ਹੈ ਕਿ ਨਹੀਂ ਜਾਂ ਕਾਨੂੰਨ ਲਿਆ ਰਿਹਾ ਕਿ ਨਹੀਂ, ਜਿਹੜੀ ਤੁਸੀਂ ਵੀ ਗੱਲ ਕਰਦੇ ਹੋ ਐਂਡ ਵਿਚ ਇਜ਼ ਕੁਆਇਟ ਇੰਟਰਸਟਿੰਗ ਆਲਸੋ, ਕਿ ਬਹੁਤ ਸਾਰੇ ਜਿਸ ਤਰ੍ਹਾਂ ਕੋਈ ਟਰੱਕ ਡਰਾਈਵਰ ਵੀਰ ਹੈਗੇ ਨੇ ਸਾਡੇ ਜਾਂ ਕੋਈ ਟੈਕਸੀ ਚਲਾ ਰਹੇ ਨੇ, ਇਨਕੋਰਪੋਰੇਸ਼ਨ ਖੁਲਾ ਲਈਆਂ ਕਿ ਠੀਕ ਹੈ ਜੀ ਉਹਦਾ ਫਿਰ ਕੋਈ ਬੈਨੀਫਿਟ ਮਤਲਬ ਸਮਾਲ ਬਿਜ਼ਨਸ ਹੈ ਜਾਂ ਬਿਜ਼ਨਸ ਹੈ, ਉਹਦੇ ਵਿੱਚ ਹੁਣ ਉਹ ਕਹਿ ਰਹੀ ਹੈ ਗਵਰਨਮੈਂਟ ਇਹ ਕਹਿਣਾ ਚਾਹ ਰਹੀ ਹੈ, ਪੁੱਛਣਾ ਚਾਹ ਰਹੀ ਹੈ ਕਿ ਵਾਕਈ ਤੁਸੀਂ ਸਮਾਲ ਬਿਜ਼ਨਸ ਹੋ, ਘੱਟੋ ਘੱਟ ਤੁਸੀਂ 3 ਜਾਂ 4 EMPLOYEES ਵੀ ਰੱਖੇ ਆ ਮਿਨੀਮਮ, ਕਿ ਤੁਸੀਂ ਆਪ ਹੀ ਤੁਸੀਂ ਓਨਰ ਹੋ, ਆਪ ਹੀ ਤੁਸੀਂ ਸਾਰਾ ਕੁਝ ਕਰ ਲਿਆ ਤੇ ਉਹ ਸਮਾਲ ਬਿਜ਼ਨਸ ਦਾ ਜਿਹੜਾ ਫਾਇਦਾ ਹੈ ਉਹ ਫਿਰ ਲੈ ਰਹੇ ਨੇ। ਐਂਡ ਦੈਨ ਐਕਚੁਅਲੀ ਜਿਹੜੀ ਬਜਟ ਨਿਕਲੀ ਹੈ ਉਹਦੇ ਵਿੱਚ they have a more focus. They've, I think, set a certain amount of money aside for compliance. They've increased the number of auditors jede we know will go out and will look for tax avoidance, tax evasion. They, you know, you always say on your show to do it right from the start, and that's actually one of the statements that was in the budget. Shuruaat to you do it right from the start. So to avoid getting caught, and because now unhone apne auditors vadate hain, the number of people that are going to be looking after tax avoidance rules, so it's even more important ke you know to see har cheez jo kar rahe ho, talk to a professional to see does it make sense for you from your business point of view. ਟਾਕ ਟੂ ਅ ਪ੍ਰੋਫੈਸ਼ਨਲ। ਔਰ ਸਕਰੀਨ ਦੇ ਉੱਤੇ ਤੁਸੀਂ ਹਰਪ੍ਰੀਤ ਵਡੇਰਾ ਜੀ ਦਾ ਨੰਬਰ ਵੀ ਇਸ ਵੇਲੇ ਆ ਰਿਹਾ ਹੈ ਔਰ ਤੁਸੀਂ ਹਰਪ੍ਰੀਤ ਵਡੇਰਾ ਜੀ ਦੇ ਨਾਲ ਗੱਲਬਾਤ ਕਰ ਸਕਦੇ ਹੋ ਸਕਰੀਨ ਦੇ ਉੱਤੇ ਲਿਖੇ ਨੰਬਰਸ ਦੇ ਉੱਤੇ। ਇਸ ਤੋਂ ਇਲਾਵਾ ਹਰਪ੍ਰੀਤ ਜੀ ਅਸੀਂ ਵੀ ਕਹਿਣਾ ਚਾਹਾਂਗੇ ਕਿ ਤੁਸੀਂ ਆਪਣੇ ਪ੍ਰੋਫੈਸ਼ਨਲ ਦੇ ਨਾਲ ਗੱਲ ਕਰ ਸਕਦੇ ਹੋ, ਬਟ ਇਨ ਕੇਸ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕਿਸੇ ਐਸੇ ਪ੍ਰੋਫੈਸ਼ਨਲ ਦੀ ਜ਼ਰੂਰਤ ਹੈਗੀ ਹੈ ਜਿਹੜਾ ਤੁਹਾਨੂੰ ਟਾਈਮ ਦੇਣ, ਤਾਂ ਤੁਸੀਂ ਡੈਫੀਨਿਟਲੀ ਹਰਪ੍ਰੀਤ ਵਡੇਰਾ ਜੀ ਨਾਲ ਗੱਲਬਾਤ ਕਰ ਸਕਦੇ ਹੋ। ਮੈਨੂੰ ਪਤਾ ਹੈ ਕਿ ਸਮਾਂ ਬੜੀ ਤੇਜ਼ੀ ਨਾਲ ਨਿਕਲ ਰਿਹਾ, ਮੈਂ ਪ੍ਰੋਗਰਾਮ ਦੇ ਵਿੱਚ ਬਾਅਦ ਵਿੱਚ ਆਇਆ। ਕੁਇਕਲੀ ਟੇਕ ਦਿਸ ਓਪਰਚੁਨਿਟੀ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ ਆਫਰਿੰਗ ਕੰਡੋਲੈਂਸਸ ਫਰੋਮ ਵਾਈ ਮੀਡੀਆ ਗਰੁੱਪ, we've lost Rob Ford at a very early age, 46. He was battling cancer for the last 18 months. ਇਸ ਤੋਂ ਇਲਾਵਾ ਜੋ ਕੁਝ ਬ੍ਰਸੈਲਸ ਦੇ ਵਿੱਚ ਹੋਇਆ ਅਸੀਂ ਜਾਣਦੇ, more than 35 people have lost their lives, more than 200 people are injured once again. ਮੈਂ ਸਮਝਦਾ ਹਾਂ ਕਿ ਬਹੁਤ ਜ਼ਿਆਦਾ ਜਿੰਨੀ ਵੀ ਇਹਦੀ ਨਿਖੇਧੀ ਕੀਤੀ ਜਾਏ, ਜਿੰਨੇ ਵੀ ਇਹਨੂੰ ਕੰਡੈਮ ਕੀਤਾ ਜਾਏ, we always condemned any form of ਵਾਇਲੈਂਸ ਜੋ ਅਸੀਂ ਇੱਥੇ ਵੀ ਜ਼ਰੂਰ ਕੰਡੈਮ ਕਰਾਂਗੇ। ਪਲੱਸ ਕੁਇਕਲੀ ਗਿਵਿੰਗ ਯੂ ਐਨ ਅਪਡੇਟ ਔਨ ਦ ਕ੍ਰਿਕਟ ਸਾਈਡ, ਅਸੀਂ ਜ਼ਰੂਰ ਦੱਸਣਾ ਚਾਹਾਂਗੇ ਕਿ ਪਾਕਿਸਤਾਨ ਔਰ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਅੱਜ ਮੁਕਾਬਲਾ ਹੋਇਆ, ਜਿਹਦੇ ਬਾਰੇ ਤੁਸੀਂ ਜ਼ਿਆਦਾ ਡਿਟੇਲਸ ਵਿੱਚ ਦੇਖਣਾ ਚਾਹੁੰਦੇ ਹੋ, ਰੋਜ਼ ਰਾਤ ਨੂੰ 10:30 ਵਜੇ, ਹਰ ਰਾਤ 10:30 ਵਜੇ ਸਾਡਾ ਜਿਹੜਾ ਮਿਡ ਵੀਕ ਸਪੋਰਟਸ ਪ੍ਰੋਗਰਾਮ ਹੈ, ਯੂਰੋ ਕੱਪ ਜਿਹੜਾ ਹੋਣਾ ਹੈ ਜੀ, ਉਹਦੀ ਵੀ ਅਸੀਂ ਡਿਸਕਸ਼ਨ ਕਰਿਆ ਕਰਾਂਗੇ। 10 ਜੂਨ ਤੋਂ 10 ਜੁਲਾਈ ਜਾ ਰਿਹਾ। ਵੀ ਟ੍ਰਾਈਂਗ ਟੂ ਸੈਂਡ ਇਨ ਅ ਰਿਪੋਰਟਰ ਕਿ ਜਿਹੜੇ ਜਾ ਕੇ ਤੁਹਾਨੂੰ ਪੂਰੀ ਯੂਰੋ ਕੱਪ ਦੀਆਂ ਪੂਰੀਆਂ ਡਿਟੇਲਸ ਲੈ ਕੇ ਆਉਣ। 24 ਕੰਟਰੀਜ਼ ਆਰ ਪਾਰਟਿਸਿਪੇਟਿੰਗ ਇਨ ਦਿਸ ਯੂਰੋ ਕੱਪ 10 ਜੂਨ ਤੋਂ ਲੈ ਕੇ 10 ਜੁਲਾਈ। ਲੇਕਿਨ ਮਿਡ ਵੀਕ ਸਪੋਰਟਸ ਦੇ ਉੱਤੇ ਅੱਜ ਕੱਲ੍ਹ ਜ਼ਿਆਦਾਤਰ ਜਿਹੜੀ ਚਰਚਾ ਹੈ, ਟੈਨਿਸ ਦੀ ਥੋੜੀ ਘੱਟ ਹੈ, ਸੌਕਰ ਦੀ ਘੱਟ ਹੈ, ਫੀਲਡ ਹਾਕੀ ਦੀ ਘੱਟ ਹੈ, ਜ਼ਿਆਦਾਤਰ ਕ੍ਰਿਕਟ ਦੀ ਹੈ, ਕਿਉਂਕਿ T20 ਕ੍ਰਿਕਟ ਵਰਲਡ ਕੱਪ ਇਸ ਵੇਲੇ ਚੱਲ ਰਿਹਾ ਹੈਗਾ। ਸੋ 10:30 ਵਜੇ ਤੁਸੀਂ ਰੋਜ਼ ਸਾਡਾ ਮਿਡ ਵੀਕ ਸਪੋਰਟਸ ਪ੍ਰੋਗਰਾਮ ਦੇਖਦੇ ਹੋ। ਸੋ ਅੱਜ ਨਿਊਜ਼ੀਲੈਂਡ ਨੇ ਜਿੱਤ ਹਾਸਿਲ ਕੀਤੀ ਹੈ, ਦੇ ਆਰ ਥਰੂ ਟੂ ਦ ਸੈਮੀਜ਼, ਪਾਕਿਸਤਾਨ ਇਜ਼ ਆਊਟ, ਇਟਸ ਕਰਟਨਸ ਫॉर ਪਾਕਿਸਤਾਨ। ਲੇਕਿਨ ਕੱਲ ਦਾ ਜਿਹੜਾ ਮੁਕਾਬਲਾ ਹੋਏਗਾ ਇੰਡੀਆ ਔਰ ਬੰਗਲਾਦੇਸ਼ ਦੇ ਵਿੱਚ ਹੋਏਗਾ। ਸੋ ਇਹਦੀ ਵੀ ਸਾਰੀ ਅਪਡੇਟ ਕੱਲ 10:30 ਵਜੇ ਤੁਸੀਂ ਜ਼ਰੂਰ ਦੇਖਣੀ ਹੈ। ਕੱਲ ਸ਼ਹੀਦ ਆਜ਼ਮ ਭਗਤ ਸਿੰਘ ਹੁਣਾਂ ਦੇ ਉੱਤੇ ਇੱਕ ਸਪੈਸ਼ਲ ਪ੍ਰੋਗਰਾਮ ਜਿਹੜਾ ਹੈ ਜੀ ਅਸੀਂ ਰੱਖਿਆ ਹੈਗਾ ਔਰ ਉਹਨਾਂ ਦੇ ਬਾਰੇ ਜਿਹੜੀ ਜਾਣਕਾਰੀ ਦੇਣ ਲਈ ਕੱਲ ਅਸੀਂ ਦੱਸ ਦਈਏ ਕਿ ਕੱਲ 4 ਵਜੇ ਤੁਸੀਂ ਲਾਈਵ ਪ੍ਰੋਗਰਾਮ ਜਿਹੜਾ ਹੈ ਉਹ ਸਾਡੇ ਇੱਥੇ ਸਟੂਡੀਓ 'ਚ ਦੇਖੋਗੇ। ਸੋ ਕੱਲ ਜਿੰਨੇ ਵੀ ਸਾਡੇ ਦਰਸ਼ਕ ਜਿਹੜੇ ਹੈਗੇ ਨੇ, ਜੇ ਤੁਸੀਂ ਕੰਮ ਤੋਂ ਵਾਪਸ ਆ ਰਹੇ ਹੋ 2 ਵਜੇ, 3 ਵਜੇ, 3:30 ਵਜੇ, 4 ਵਜੇ ਵੀ ਆਏ ਹੋ, 4:30 ਵਜੇ ਤੱਕ ਲਾਈਵ ਪ੍ਰੋਗਰਾਮ ਹੋਏਗਾ 4 to 4:30 ਹਾਫ ਐਨ ਆਵਰ। ਔਰ ਇਹ ਜਿਹੜਾ ਪ੍ਰੋਗਰਾਮ ਹੈ ਉਹ ਰਾਤ ਨੂੰ ਫਿਰ ਦੁਬਾਰਾ 11 ਵਜੇ ਜਿਹੜਾ ਜੀ ਉਹ ਰਿਪੀਟ ਕੀਤਾ ਜਾਏਗਾ। ਸੋ ਕੱਲ ਭਗਤ ਸਿੰਘ ਜੀ ਦੇ ਉੱਤੇ ਔਰ ਬਾਕੀ ਸ਼ਹੀਦਾਂ ਦੇ ਉੱਤੇ ਇੱਕ ਵਧੀਆ ਪ੍ਰੋਗਰਾਮ ਜਿਹੜਾ
ਜਿਹੜਾ ਹੈ ਉਹ ਅਸੀਂ ਚੈਨਲ ਵਾਈ ਦੇ ਉੱਤੇ ਕੱਲ ਇਹ ਵੀ ਪੇਸ਼ ਕਰ ਰਹੇ ਹਾਂ, ਤੁਸੀਂ ਉਹ ਦੇਖਣਾ ਨਾ ਭੁੱਲਣਾ। ਤਾਂ ਪਰਮਿੰਦਰ ਜੀ ਇੱਥੇ ਮੇਰੇ ਖਿਆਲ ਨਾਲ ਅਸੀਂ ਇਜਾਜ਼ਤ ਲੈਣੀ ਹੈਗੀ। ਬਿਲਕੁਲ ਜੀ, ਪਰ ਅਖੀਰ ਦੇ ਵਿੱਚ ਮੇਰਾ ਇੱਕ ਸਵਾਲ ਆ ਕਿ ਤੁਸੀਂ ਇਹ ਸਮਝਦੇ ਹੋ ਕਿ ਜਿੰਨੇ ਵੀ ਬੈਨੀਫਿਟ ਜੇ ਮਿਲੇ ਹੈਗੇ ਆ ਸਾਡੇ ਕੋਲ ਸਿਰਫ ਤੇ ਸਿਰਫ 30 ਸੈਕਿੰਡ ਆ, ਮੈਂ ਕੁਇਕਲੀ ਚਾਹੂੰਗਾ ਕਿ ਤੁਸੀਂ ਇਹ ਦੱਸੋ ਕਿ ਅਗਰ ਅਸੀਂ ਪੂਰੇ ਬਜਟ ਨੂੰ ਦੇਖੀਏ ਤਾਂ ਸਭ ਤੋਂ ਜ਼ਿਆਦਾ ਬੈਨੀਫਿਟ ਜਾਂ ਇਸ ਬਜਟ ਦੇ ਵਿੱਚ ਕਿਹਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਇਆ? आई थिंक मिडिल क्लास ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਇਆ ਹੈ, ਕਿਉਂਕਿ ਜੇ ਚਾਈਲਡ ਟੈਕਸ ਬੈਨੀਫਿਟ ਦੀ ਗੱਲ ਕਰ ਲਈਏ ਉਹ ਮੋਸਟਲੀ ਮਿਡਲ ਕਲਾਸ, ਕਿਉਂਕਿ ਇਨਕਮ ਬੇਸ ਦੇ ਅਦਾਰੇ ਤਾਂ ਬਾਕੀ ਹਰਪ੍ਰੀਤ ਜੀ ਉਹਨੂੰ ਬੈਟਰ ਦੱਸਣਗੇ। ਜੇ ਅਸੀਂ ਗੱਲ ਕਰੀਏ ਸੀਨੀਅਰਸ ਨੂੰ, ਉਹ ਅਗੇਨ ਤੁਹਾਡੀ ਇਨਕਮ ਦੇ ਨਾਲ ਰਿਲੇਟਡ ਹੈ। ਸੋ ਜੋ ਮਿਡਲ ਕਲਾਸ ਦੇ ਜਿਹੜੇ ਲੋਕ ਨੇ ਆਈ ਥਿੰਕ ਦੇ ਹੈਵ ਬੈਨੀਫਿਟਡ ਅ ਲੋਟ, ਬਟ ਓਵਰਆਲ ਅਗੇਨ ਇਹ ਸਾਰੇ ਬੈਨੀਫਿਟਸ ਬਹੁਤ ਚੰਗੀ ਗੱਲ ਆ, ਜਿਹੜੇ ਬੱਚਿਆਂ ਨੂੰ ਦਿੱਤੇ ਆ, ਸਟੂਡੈਂਟਸ ਨੂੰ ਦਿੱਤੇ ਆ, ਸੀਨੀਅਰਸ ਨੂੰ ਦਿੱਤੇ ਆ, ਮਿਡਲ ਕਲਾਸ ਨੂੰ ਦਿੱਤੇ ਆ। ਥੀਸ ਆਰ ਆਲ ਵੈਰੀ ਗੁੱਡ ਬੈਨੀਫਿਟਸ। ਦ ਓਨਲੀ ਪਾਰਟ ਆਈ ਐਮ ਕੰਸਰਨਡ ਅਗੇਨ ਐਜ਼ ਆਈਵ ਹਾਈਲਾਈਟਡ ਐਟ ਦ ਸਟਾਰਟ ਆਫ ਦ ਪ੍ਰੋਗਰਾਮ ਕਿ $29.5 ਬਿਲੀਅਨ ਮੈਂ ਪੂਰੇ ਹੱਕ ਸੀਗਾ ਜਦੋਂ ਜਸਟਿਨ ਟਰੂਡੋ ਉਹਨਾਂ ਨੇ ਕਿਹਾ ਕਿ ਹੀ ਇਜ਼ ਗੋਇੰਗ ਟੂ ਰਨ ਡੈਫਿਸਿਟਸ। ਆਈ ਹੈਵਨਟ ਹਰਡ ਇਨ ਮਾਈ ਲਾਈਫ ਟਾਈਮ ਕਿ ਕੋਈ ਵੀ ਪਾਰਟੀ ਪ੍ਰੋਮਿਸਿੰਗ ਟੂ ਰਨ ਡੈਫਿਸਿਟ। ਲੋਕ ਕਹਿੰਦੇ ਅਸੀਂ ਸਰਪਲਸ ਕਰਾਂਗੇ ਤਾਂ ਸੁਣਿਆ ਸੀਗਾ, ਬਟ ਨੈਵਰ, ਐਂਡ ਆਈ ਸਪੋਰਟਡ ਦੈਟ ਕਿ 2% ਆਫ GDP ਇਜ਼ ਫਾਈਨ, 10 ਤੋਂ 12 ਬਿਲੀਅਨ ਡਾਲਰ ਦਾ ਡੈਫਿਸਿਟ ਵਿਚ ਵਾਸ ਓਕੇ। ਬੜੇ ਸਾਰੇ ਇਕੋਨੋਮਿਸਟ ਦੇ ਨਾਲ ਵੀ ਮੈਂ ਡਿਸਕਸ਼ਨ ਕੀਤੀ, ਉਹਨਾਂ ਦੇ ਆਰਟੀਕਲਸ ਪੜ੍ਹੇ, 10 to 12 ਬਿਲੀਅਨ ਵਾਸ ਫਾਈਨ। ਆਈ ਸਪੋਰਟਡ ਦੈਟ ਡਿਸੀਜਨ, ਬਟ ਦੈਨ ਇਟ ਵੈਂਟ ਔਨ ਟੂ 18.4 ਐਂਡ ਨਾਓ ਵੀ ਨੋ 29.5। ਸੋ $30 ਬਿਲੀਅਨ ਵਾਪਸ ਕਿਸ ਤਰ੍ਹਾਂ ਆਣਗੇ, ਔਰ ਇਹਦੇ ਤੇ ਵੀ ਲਿਵ ਦੈਟ ਫॉर ਸਮ ਅਦਰ ਡੇ, ਕਿਸ ਦਿਨ ਜ਼ਰੂਰ ਇੱਥੇ ਗੱਲ ਕਰਾਂਗੇ। ਬਾਕੀ ਜਿਹੜੇ ਬੈਨੀਫਿਟਸ ਤੁਸੀਂ ਲੈਣੇ ਆ ਜੀ ਉਹਦੀ ਡਿਟੇਲ ਤੁਹਾਨੂੰ ਪਤਾ ਹੈ, ਉਹ ਤੇ ਹਰਪ੍ਰੀਤ ਜੀ ਬੈਟਰ ਦੱਸ ਸਕਦੇ ਨੇ, ਤੁਸੀਂ ਇਹਨਾਂ ਦੇ ਨਾਲ ਉਹਦੇ ਲਈ ਸੰਪਰਕ ਕਰਨਾ ਜੀ। ਬਿਲਕੁਲ, ਬਹੁਤ ਬਹੁਤ ਧੰਨਵਾਦ ਯੁੱਧਵੀਰ ਜੀ। ਹਰਪ੍ਰੀਤ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਸ਼ਾਮਿਲ ਹੋਏ, ਬਹੁਤ ਵਧੀਆ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ। ਯੁੱਧਵੀਰ ਜੀ ਸਾਨੂੰ ਇੱਥੇ ਇਜਾਜ਼ਤ ਲੈਣੀ ਪੈਣੀ ਹੈ ਜੀ। ਕੱਲ ਮੁਲਾਕਾਤ ਹੋਵੇਗੀ ਠੀਕ 4 ਵਜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਤਿੰਨਾਂ ਦੇ ਉੱਤੇ ਜਿਹੜਾ ਪ੍ਰੋਗਰਾਮ ਹੈਗਾ ਹੈ ਕਿ ਕੱਲ ਉਹਨਾਂ ਦਾ ਸ਼ਹੀਦੀ ਦਿਹਾੜਾ, ਉਹਦੇ ਉੱਤੇ ਅਸੀਂ ਲਾਈਵ ਪ੍ਰੋਗਰਾਮ ਲੈ ਕੇ 4 ਵਜੇ ਹਾਜ਼ਰ ਹੋਵਾਂਗੇ ਤੁਹਾਡੇ ਰੂਬਰੂ। ਔਰ ਫਿਲਹਾਲ ਸਾਨੂੰ ਇੱਥੇ ਹੀ ਦਿਓ ਇਜਾਜ਼ਤ। ਧੰਨਵਾਦ। Channel Y, a South Asian Canadian channel. Call Rogers or Bell today and subscribe to Channel Y. Channel Y. For more information, visit southasiadaily.com. You are watching Channel Y. Channel Y, a South Asian Canadian channel.